ਦੇ ਨਾਲ ਮਨ ਦੀ ਮੈਲ ਨਹੀਂ ਉਤਰਦੀ। ਬੇਸ਼ੱਕ ਤੁਸੀਂ ਉਹਨਾਂ ਗਿਆਨੀਆਂ ਤੋਂ ਜਾ ਕੇ ਪੁੱਛੋ ਜਿਨ੍ਹਾਂ ਨੂੰ ਇਹ ਸਾਰਾ ਗਿਆਨ ਹੈ। ਫਰਮਾਉਂਦੇ ਨੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਈ। ਮਨ ਮੇਰੇ ਗੁਰ ਸ਼ਰਨ ਆਏ ਤਾਂ ਨਿਰਮਲ ਹੋਏ, ਮਨ ਮੁਖ ਹਰ ਹਰ ਕਰ ਥੱਕੇ ਮੈਲ ਨਾ ਸਕੀ ਧੋਏ। ਮਹਾਰਾਜ ਕਹਿੰਦੇ ਮਨਮੁਖ ਜੀਵ ਥੱਕ ਕੇ ਗੁਰਬਾਣੀ ਪੜ੍ਹ ਕੇ ਸਿਮਨ ਕਰਕੇ ਪਰ ਮਨ ਦੀ ਮੈਲ ਨਾ ਲੱਥੀ। ਕਿਉਂ ਨਹੀਂ ਲੱਥੀ? ਕਿਉਂਕਿ ਗੁਰੂ ਦੀ ਸ਼ਰਨ ਵਿੱਚ ਨਹੀਂ ਆਏ। ਗੁਰੂ ਕੀ ਹੈ? ਸ਼ਬਦ ਗੁਰੂ ਨਾਮ, ਜਿੱਥੇ ਅਸੀਂ ਪਹੁੰਚਣਾ ਸੀ ਉੱਥੇ ਪਹੁੰਚੇ ਨਹੀਂ। ਇਸ ਵਾਸਤੇ ਫਿਰ ਆਪਾਂ ਨੂੰ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਵੀ ਜੇ ਸਾਡਾ ਮਨ ਹੀ ਮੈਲਾ ਹੈ ਫਿਰ ਸਾਰਾ ਕੁਝ ਹੀ ਮੈਲਾ ਹੈ। ਮਨ ਮੈਲੇ ਤਾਂ ਸਭ ਕੁਛ ਮੈਲਾ। ਤਨ ਧੋਤੇ ਮਨ ਅੱਛਾ ਨਾ ਹੋਈ, ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੇ ਹੋਏ। ਹੁਣ ਮਹਾਰਾਜ ਕਹਿੰਦੇ ਵੀ ਜਗਤ ਸੰਸਾਰ ਐਸਾ ਭਰਮ 'ਚ ਪਿਆ ਹੈ ਵੀ ਇਹ ਤਨ ਨੂੰ ਤਾਂ ਅਸੀਂ ਸ਼ੁੱਧ ਕੀਤੀ ਜਾਂਦੇ, ਸਰੀਰ ਨੂੰ ਜੀਵ ਇਹਦੀ ਬੜੀ ਸੁੱਚਮ ਰੱਖਦਾ ਤਨ ਦੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਤਨ ਨੂੰ ਧੋਣ ਦੇ ਨਾਲ ਮਨ ਥੋੜ੍ਹੀ ਧੋਤਾ ਜਾਣਾ ਹੈ। ਬਈ ਅਸਲ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਬਈ ਉਹ ਨਹੀਂ ਪਵਿੱਤਰ ਵੀ ਜਿਹੜੇ ਸਿਰਫ ਇਹ ਪਿੰਡੇ ਨੂੰ ਹੀ ਧੋਂਦੇ ਨੇ। ਅਸਲ ਦੇ ਵਿੱਚ ਉਹ ਮਨ ਪਵਿੱਤਰ ਨੇ ਜਿਨ੍ਹਾਂ ਦੇ ਅੰਦਰ ਨਾਮ ਪ੍ਰਗਟ ਹੋ ਗਿਆ, ਜਿਹੜੇ ਅੰਦਰੋਂ ਮਾਲਕ ਦੇ ਨਾਲ ਜੁੜ ਗਏ ਨੇ, ਉਹ ਸੁੱਚੇ ਨੇ। ਇਸ ਲਈ ਫਰਮਾਉਂਦੇ ਨੇ ਸੁੱਚੇ ਨਾ ਆਖੀਏ ਬਹਿਣ ਜੇ ਪਿੰਡਾਂ ਧੋਏ, ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਈ। ਜਿਨ੍ਹਾਂ ਦੇ ਮਨ ਦੇ ਵਿੱਚ ਨਾਮ ਵਸ ਗਿਆ, ਪਰਮਾਤਮਾ ਵਸ ਗਿਆ, ਉਹ ਮਹਾਰਾਜ ਕਹਿੰਦੇ ਇਹਨਾਂ ਨੂੰ ਵੀ ਇਹ ਸੁੱਚੇ ਨੇ। ਜਿਹੜਾ ਮਨ ਸੁੱਚਾ ਹੋ ਗਿਆ ਆਪਦੇ ਘਰ ਚਲਾ ਗਿਆ ਉਹਨੂੰ ਮੈਲ ਨਹੀਂ ਲੱਗਦੀ ਹੈ। ਇਸ ਕਰਕੇ ਉਸਨੂੰ ਹੀ ਫਿਰ ਗੁਰਬਾਣੀ ਗੁਰੂ ਵਿੱਚ ਮਹਾਰਾਜ ਸਾਧੂ ਕਹਿੰਦੇ ਨੇ, ਉਸੇ ਨੂੰ ਵਿਰਾਗੀ ਕਹਿੰਦੇ ਨੇ ਜਿਹੜਾ ਆਪਦੇ ਹਿਰਦੇ ਵਿੱਚ ਨਾਮ ਨੂੰ ਵਸਾ ਲੈਂਦਾ। ਪਰਮਾਉਂਦੇ ਨੇ ਸੋ ਸਾਧੂ ਵੈਰਾਗੀ ਸੋਈ ਜੋ ਹਿਰਦੇ ਨਾਮ ਵਸਾਵੇ। ਮਹਾਰਾਜ ਕਹਿੰਦੇ ਜਿਹਨੇ ਆਪਦੇ ਹਿਰਦੇ 'ਚ ਨਾਮ ਨੂੰ ਵਸਾ ਲਿਆ ਉਹੀ ਉਹ ਸਾਧੂ ਹੈ ਅਤੇ ਉਹੀ ਉਹ ਵੈਰਾਗੀ ਹੈ, ਉਹੀ ਉਹ ਗੁਰਮੁਖ ਹੈ। ਇਸ ਵਾਸਤੇ ਹੁਣ ਆਪਾਂ ਨੂੰ ਸਮਝਾਉਂਦੇ ਵੀ ਆਪਾਂ ਸਾਰਿਆਂ ਨੇ ਨਾਮ ਤੱਕ ਪਹੁੰਚਣਾ ਹੈ। ਜਿਹੜਾ ਆਪਾਂ ਸਿਮਰਨ ਕਰਦੇ ਹਾਂ ਇਸੇ ਕਰਕੇ ਕਰਦੇ ਵੀ ਅਸੀਂ ਨਾਮ ਤੱਕ ਪਹੁੰਚੀਏ, ਆਪਦੇ ਘਰ ਜਾਈਏ, ਇੱਥੋਂ ਸਾਡਾ ਮਨ ਬਾਹਰ ਨਿਕਲੇ ਉੱਪਰ ਜਾਵੇ। ਇੱਥੋਂ ਹੁਣ ਇੱਧਰ ਜਦ ਤੱਕ ਅਸੀਂ ਤ੍ਰੈ ਗੁਣਾਂ ਦੇ ਵਿੱਚ ਰਵਾਂਗੇ ਵਿਚਾਰਾਂ ਦੇ ਵਿੱਚ, ਇੱਧਰ ਭਰਮ ਹੀ ਭਰਮ ਹੈ। ਇਸ ਨੂੰ ਕਹਿੰਦੇ ਨੇ ਤ੍ਰੈ ਗੁਣ ਭਰਮ ਭੁਲਾਈ, ਇੱਧਰ ਭਰਮ ਹੈ। ਜਿੰਨੇ ਸੰਸਾਰ ਦੇ ਵਿੱਚ ਵਹਿਮ ਭਰਮ ਨੇ ਉਹ ਸਾਰੇ ਇਹਦੇ ਵਿੱਚ ਨੇ। ਹੁਣ ਗੁਰਬਾਣੀ ਗੁਰੂ ਵਿੱਚ ਆਪਾਂ ਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਉੱਪਰ ਉਠਾਇਆ। ਜਿਵੇਂ ਸੰਸਾਰ ਦੇ ਵਿੱਚ ਬਹੁਤ ਜੀਵ ਭਰਮ ਦੇ ਵਿੱਚ ਪਏ ਨੇ, ਜਿਵੇਂ ਕੋਈ ਕਹਿੰਦਾ ਹੈ ਬਈ ਸਾਡੇ ਘਰ ਦੇ ਵਿੱਚ ਭੂਤ ਦਾ ਵਾਸਾ ਹੈ ਜੀ, ਜਾਂ ਪ੍ਰੇਤ ਆ ਗਿਆ, ਜਾਂ ਕੋਈ ਚੀਜ਼ ਆ ਗਈ ਹੈ ਜੀ, ਜਾਂ ਇਹ ਫਲਾਣੇ ਨੂੰ ਕਸਰ ਹੁੰਦੀ ਹੈ ਜੀ, ਉਹਦੇ ਵਿੱਚ ਕੋਈ ਆਉਂਦਾ ਹੈ ਜੀ, ਉਹਦੇ ਅੰਦਰ ਫਲਾਣਾ ਬੋਲਦਾ ਹੈ, ਉਹਦੇ ਅੰਦਰ ਭੂਤ ਆਉਂਦਾ ਹੈ, ਪ੍ਰੇਤ ਆਉਂਦਾ ਹੈ, ਜਾਂ ਕੋਈ ਕਹਿੰਦਾ ਦੇਵੀ ਆਉਂਦੀ ਹੈ, ਕੋਈ ਕਹਿੰਦਾ ਪੀਰ ਆਉਂਦਾ ਹੈ ਜੀ, ਸ਼ਹੀਦ ਆਉਂਦਾ ਹੈ ਜੀ। ਹੁਣ ਇਹਨੂੰ ਕਹਿੰਦੇ ਨੇ ਗੁਰਬਾਣੀ 'ਚ ਅਗਿਆਨਤਾ, ਵੀ ਨਾ ਗਿਆਨ ਹੋਣ ਕਰਕੇ ਨਾ ਸੋਝੀ ਹੋਣ ਕਰਕੇ ਜੀਵਾਂ ਨੂੰ ਇਹ ਭਰਮ ਦੇ ਵਿੱਚ ਪਏ ਹੋਏ ਨੇ। ਹੁਣ ਇਹ ਜਿਹੜਾ ਸਰੀਰ ਹੈ ਇਹ ਆਪਾਂ ਨੂੰ ਮਿਲਿਆ,
ਇਹਦੇ ਵਿੱਚ ਕੋਈ ਵੀ ਜੀਵ ਦੂਜਾ ਪ੍ਰਵੇਸ਼ ਨਹੀਂ ਹੋ ਸਕਦਾ, ਵੜ ਨਹੀਂ ਸਕਦਾ, ਇੱਕ ਦੂਜੇ ਦੇ ਵਿੱਚ ਕੋਈ ਅੰਦਰ ਜਾ ਨਹੀਂ ਸਕਦਾ ਹੈ। ਜਿਹਨੂੰ ਵੀ ਜਿੰਨਾ ਸਮਾਂ ਦਿੱਤਾ ਹੈ, ਗਿਣਤੀ ਦਾ ਸਮਾਂ ਦਿੱਤਾ ਸਵਾਸਾਂ ਦਾ, ਧੰਨ ਜਿੰਨਾ ਸਮਾਂ ਉਹ ਸਵਾਸ ਦਿੱਤੇ ਹੋਏ ਸਾਡੇ ਖਤਮ ਨਹੀਂ ਹੁੰਦੇ, ਅਸੀਂ ਦੂਸਰੇ ਆਕਾਰ 'ਚ ਵੀ ਨਹੀਂ ਜਾ ਸਕਦੇ। ਜਿਵੇਂ ਹੁਣ ਆਪਾਂ ਨੂੰ ਇਹ ਆਕਾਰ ਮਿਲਿਆ ਹੈ, ਆਪਾਂ ਨੂੰ ਨਿਸ਼ਚਿਤ ਸਮਾਂ ਦਿੱਤਾ ਹੋਇਆ ਹੈ। ਜੇ ਹੁਣ ਅਸੀਂ ਆਖੀਏ ਵੀ ਸਾਨੂੰ ਇਹ ਸਰੀਰ ਨਹੀਂ ਚੰਗਾ ਲੱਗਦਾ ਜੀ, ਅਸੀਂ ਦੂਜੇ 'ਚ ਵੜਨਾ, ਆਪਾਂ ਹੁਣ ਆਖੀਏ ਵੀ ਆਪਾਂ ਇਹਨੂੰ ਛੱਡ ਕੇ ਹੋਰ ਕਿਸੇ 'ਚ ਵੜ ਜਾਈਏ, ਆਪਾਂ ਨਹੀਂ ਵੜ ਸਕਦੇ। ਇਸੇ ਤਰ੍ਹਾਂ ਹੀ ਉਹ ਆਕਾਰ ਨੇ ਜਿਹੜੇ ਭੂਤ ਪ੍ਰੇਤ ਨੇ, ਆਕਾਰ ਸਾਰੇ ਹੁੰਦੇ ਨੇ, ਇਹ ਕੋਈ ਦੋ ਚਾਰ ਨਹੀਂ, ਕਰੋੜਾਂ ਦੀ ਗਿਣਤੀ 'ਚ ਨੇ। ਜਦੋਂ ਆਪਾਂ ਸਿਮਰਨ ਕਰਦੇ ਹਾਂ ਆਪਣਾ ਮਨ ਪਾਰਦਰਸ਼ੀ ਹੋ ਜਾਂਦਾ ਅਤੇ ਆਪਾਂ ਨੂੰ ਦਿਸਦੇ ਵੀ ਨੇ। ਫਿਰ ਜਦੋਂ ਆਪਾਂ ਅਭਿਆਸ ਕਰਾਂਗੇ ਨਾ, ਆਪਣੀ ਦਿਵ ਦ੍ਰਿਸ਼ਟੀ ਹੋ ਜਾਏਗੀ, ਫਿਰ ਇਹ ਆਪਾਂ ਨੂੰ ਸਾਰੇ ਨਜ਼ਰ ਆਉਂਦੇ ਨੇ, ਇੱਥੇ ਖਾਲੀ ਖਲਾ 'ਚ ਹੀ ਰਹਿੰਦੇ ਨੇ। ਦਿਨ ਦੇ ਵਿੱਚ ਕਈ ਵਾਰ ਇਹ ਆਪਣੇ ਵਿੱਚ